खबर नजर सत श्री अकाल जी। प्रोग्राम खबर ते नजर हरजिंदर वालिया शो विच तुहाडा स्वागत। प्यारे दर्शको, बड़ी खबर बनती है MSP दे वाधे दी। हालांकि सरकार तो कह दी देखो असी किन्ना वाधा करता, खुराक मंत्री पीयूष गोयल जिहड़े इस बारे ऐलान कर रहे सी कि असी अपने वादे पूरे कर रहे हैं। किसान कहते वादा तो सी स्वामीनाथन रिपोर्ट का लागू करन दा, आमदन दुगनी करन दा, वो किथे है। खैर पहला आपां देखिए कि वादा की होया। देखो MSP च वादा झोने च होया 143 रुपए का, मूंगी च होया 803 रुपए का, और अरहर च 400 रुपए का, मां 350 च वादा किया गया 350 रुपए प्रति क्विंटल। मूंगफली विच किया गया 527 रुपए प्रति क्विंटल। मक्का जिहड़ा है 128। हुण आपां जे ये देखिए कि किसानां ने तो इन्हां नूं नामंजूर करता। वैसे ये झोने दे लई जिहड़ी ये ऐलान किया ना कि 143 रुपए वाधा करता जी, असी सब तों ज़्यादा झोने ते जोर दिंदी है सरकार। 23-24 च समझो हुण जिहड़ा है जदों किसान बेचूगा उहनूं 2138 रुपए प्रति क्विंटल मिलणगे, ते 22-23 च इह सी 2040। की इह कॉस्ट ऑफ प्रोडक्शन जिन्नी लागत हुई है, जिन्नियां खादां महंगीआं होईआं, जिन्ना लेबर पानी सारा कुछ बिजली पा के की उह पूरा करदी है, इह देखण वाली गल है। तो वैसे जो आप इनू देखते हैं डिटेल, होर भी ज्वार जड़ी है वह भी महंगी की है, 2970 सी पिछले बार, हूँ 3180 करती। अब मूंगी मैं दस के हटे थानू, पिछली बार जिन्हें मूंगी बीजी सी 7755 रुपए पई सी जी MSP सी, खरीदी बाद की गल है, रेट तय होया 8558 करता। यानी हुण जे सब तो ज़्यादा देखिए तो मूंगी दे विच वाधा होया। वैसे जिवें 143 रुपए का वाधा है, ये 2018-19 च इसे तरह 200 रुपए का वाधा झोने च किया गया सी। जे इन्हां नूं परसेंटेज दे हिसाब नाल देखिए तो जिहड़ी MSP च वाधा वह 5.3% तो लैके 10% जी 10.35% वाधा किया गया। हुण देखते हैं अक्तूबर सितंबर आने वाला ही है जो यदि खरीद होनी है उदों की बनता है, कि सारिया फसलों से यह मिलता है। हालांकि किसान तो यह कहते ये भी घट है। मैं देख रहा सी राज्यपाल साहब कहते जी तो निगूणा जहा वाधा करके अखा बोझ रही है सरकार, और जगजीत सिंह डल्लेवाल ने भारतीय किसान यूनियन लीडर गैर राजनीतिक दे, वो कहते तो आपके वादिया तो भज रही है, वादा कोई होर किया सी, कर कुछ होर रही है। तो रजिंदर सिंह दीप सिंह वाला भी वह भी किसान लीडर है, वो कहता जी आमदन दुगनी कितने हुई है, ये तो कहते से आमदन दुगनी करांगे, कितने मोदी साहब आमदन दुगनी थोड़ी। तो हरिंदर लखोवाल कहता है ये सब किसानों नाल मजाक हो रहा है, मतलब तो ये है कि जिन्ना खर्चा किसानों का उन्नी इनकम नहीं बधी, जे इस हिसाब न देखिए किसानों की गल सुनीए। वैसे मैं रागी दे विच भी देख रहा सी 7% तो वध वध है, हुण 3846 हो गई। अरहर का भी 6% तो वध वध है, वह 7000 रुपये हो गई। उड़द 5% तो वध है, 6950 रुपए क्या करूगी। मतलब के सोनी दियां फसलां लई सरकार ने अपनी जिहड़ी है नीयत जो उहदी है वह साफ करती, ऐलान करता कि यह इन्ना क वाधा होएगा, बाकी तुसीं देख लो अगे वधीए। किसानां दी इस खबर के नाल किसानां दी दूजी खबर भी लै लईए। कल जो किसानां ने सूरजमुखी दे
ਵਾਧੇ ਦੀ ਗੱਲ ਕੀਤੀ ਸੀ। ਅਸਲ ਦੇ ਵਿੱਚ ਤਾਂ ਰੌਲਾ ਤਾਂ ਇਹੀ ਹੈ ਵੀ MSP ਦਾ ਤੁਸੀਂ ਰੇਟ ਤਾਂ ਤੈਅ ਕਰ ਦਿੰਦੇ ਹੋ, MSP ਤੇ ਖਰੀਦਦੇ ਵੀ ਹੋ ਤੁਸੀਂ, ਦੇਖਣ ਵਾਲੀ ਤਾਂ ਗੱਲ ਇਹ ਹੈ। ਹੁਣ ਸੂਰਜਮੁਖੀ ਕਰਕੇ ਕੱਲ ਜਿਹੜਾ ਹੋਇਆ ਹਾਈਵੇ ਜਾਮ ਕਰਨਾ ਪਿਆ, ਔਰ ਉਸ ਤੋਂ ਬਾਅਦ ਲਾਠੀ ਚਾਰਜ ਹੋਇਆ, ਗੁਰਨਾਮ ਸਿੰਘ ਚੜੂਨੀ ਤੇ ਸਭ ਕਿਸਾਨ ਜਿਹੜੇ ਨੇ ਉਹ ਜੇਲ੍ਹਾਂ ਚ ਨੇ। ਜਿਹੜੀ ਇੱਕ ਦਿਨ ਪਹਿਲਾਂ ਜਿਹੜੀ 8 ਤਰੀਕ ਹੈ 7 ਨੂੰ ਜਿਹੜਾ ਹੈ ਇਹ ਕੀਤਾ, ਇਹਨਾਂ ਨੇ ਟੋਲ ਪਲਾਜ਼ੇ ਬੰਦ ਕੀਤੇ ਜਾਂ ਉਹਦਾ ਵਿਰੋਧ ਪ੍ਰਦਰਸ਼ਨ ਕੀਤਾ। 6 ਨੂੰ ਜਿਹੜਾ ਮੇਨ ਲੈ ਕੇ ਸ਼ਾਹਬਾਦ ਦੀ ਸੜਕ ਰੋਕੀ ਗਈ ਸੀ। ਇਹ 3 ਦਿਨਾਂ 'ਚ ਸੜਕਾਂ 'ਤੇ ਫੇਰ ਆ ਗਏ ਨੇ ਸਾਰੇ ਕਿਸਾਨ। ਸਰਕਾਰ ਨੂੰ ਇਹ ਸੋਚ ਲੈਣਾ ਚਾਹੀਦਾ, ਇਸ ਸਰਕਾਰ ਮਜਬੂਰ ਜ਼ਰੂਰ ਕਰ ਰਹੀ ਹੈ। ਹੁਣ ਸੂਰਜਮੁਖੀ ਦੀ ਗੱਲ ਹੈ, ਸੂਰਜਮੁਖੀ ਵੈਸੇ ਤਾਂ ਬਿਹਾਰ ਦੇ ਵਿੱਚ, ਹਰਿਆਣਾ ਦੇ ਵਿੱਚ, ਕਰਨਾਟਕ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ, ਉੜੀਸਾ 'ਚ, ਇਹ ਸਾਰੇ ਕਿਤੇ ਉਗਾਈ ਜਾਂਦੀ ਹੈ। ਸਭ ਤੋਂ ਵੱਧ 48% ਸੂਰਜਮੁਖੀ ਦੀ ਫਸਲ ਹੁੰਦੀ ਹੈ ਕਰਨਾਟਕ ਦੇ ਵਿੱਚ। ਹਰਿਆਣਾ 'ਚ ਤਾਂ ਸਿਰਫ 7 ਜਾਂ 8% ਲਾ ਲਓ, 8% 7.9 ਇੰਨੀ ਕੁ ਉੱਗਦੀ ਹੈ। ਪਰ ਪੰਜਾਬ ਤੇ ਹਰਿਆਣਾ ਹੀ ਹੈ ਜਿਹੜਾ ਇਹ ਮਸਲੇ ਚੱਕਦੇ, ਜਿੱਥੇ ਸਭ ਤੋਂ ਜ਼ਿਆਦਾ ਜਿਹੜੀ ਸੂਰਜਮੁਖੀ ਪੈਦਾ ਹੁੰਦੀ ਹੈ। ਉਹਨਾਂ ਨੇ ਨਹੀਂ ਹਾਲੇ ਗੱਲ ਕੀਤੀ, ਹਰਿਆਣਾ ਨੇ ਚੱਕ ਲਿਆ ਕਿ ਅਸੀਂ 4,000 ਕਿਉਂ ਵੇਚੀਏ, ਤੁਸੀਂ ਸਾਨੂੰ ਕਿਹਾ ਸੀ ਕਿ 6400 ਰੁਪਇਆ ਕੁਇੰਟਲ ਦਾ ਦੇਵਾਂਗੇ MSP ਤੇ, ਤੁਸੀਂ ਦਿਓ, ਦਿੰਦੇ ਕਿਉਂ ਨਹੀਂ ਤੁਸੀਂ? ਜਿਹੜਾ ਤੁਹਾਡਾ ਭਾਵਾਂ ਪਰ ਭਰਜਾਈ ਯੋਜਨਾ ਹੈ ਉਹ 'ਚ 1000 ਰੁਪਇਆ ਫਿਰ ਵੀ ਘੱਟ ਆ, ਉਹ ਤਾਂ ਚਲੋ ਮੰਨ ਲੈਂਦੇ ਹਾਂ ਜੇ ਉਹਨੂੰ ਵੀ ਮੰਨ ਲਈਏ, ਉਹ ਤਾਂ ਫਿਰ ਵੀ 1000 ਰੁਪਏ ਘੱਟ ਹੈ। ਤੇ ਇਸ ਕਰਕੇ ਰੌਲਾ ਤਾਂ ਪਿਆ, ਉਹ ਰੌਲਾ ਪਿਆ ਤੇ ਕਿਸਾਨਾਂ ਨੇ ਫਿਰ ਉਹਨਾਂ ਨੂੰ ਜਿਹੜਾ ਪੁਲਿਸ ਨੂੰ ਥੋੜ੍ਹਾ, ਚਲੋ ਮੈਂ ਨਹੀਂ ਕਹਿੰਦਾ ਹਾਈਕੋਰਟ ਦੇ ਹੁਕਮ ਨੇ ਕਿ ਰੋਕੋ ਤੁਸੀਂ ਇਹਨਾਂ ਨੂੰ ਇੱਥੋਂ ਉਠਾਓ, ਉਠਾਤਾ ਤੇ ਉਹ ਤੋਂ ਬਾਅਦ ਕੀ ਹੋਇਆ? ਹਰਿਆਣਾ 'ਚ ਬਹੁਤ ਸਾਰੇ ਥਾਵਾਂ 'ਤੇ ਟੋਲ ਪਲਾਜ਼ੇ ਜਿਹੜੇ ਫ੍ਰੀ ਕਰਾਤੇ, ਤੇ ਹੋਰ ਤਾਂ ਹੋਰ ਜਿਹੜਾ ਮੇਨ ਪਲਾਜ਼ਾ ਹੈ ਲੁਧਿਆਣੇ ਦਾ ਲਾਡੋਵਾਲ ਪਲਾਜ਼ਾ, ਉੱਥੇ ਕਿਸਾਨ ਆ ਕੇ ਬੈਠ ਗਏ, ਉਹਨੂੰ ਵੀ 3-4 ਘੰਟੇ ਲਈ ਜਿਹੜੀ ਪਰਚੀ ਮੁਕਤ ਕਰਾਤਾ। ਤੇ ਹੁਣ ਇਹ ਐਜੀਟੇਸ਼ਨ ਫੈਲ ਸਕਦੀ ਹੈ। ਰਕੇਸ਼ ਟਕੈਤ ਕੱਲ੍ਹ ਸ਼ਾਹਬਾਦ ਆਏ ਸੀ, ਉਹ ਜਿਹੜਾ ਧਰਨਾ ਕੱਲ੍ਹ ਦਿੱਤਾ ਇਸ ਵਿਰੋਧ 'ਚ, ਉਹਦੀ ਗੱਲ ਸੁਣਨ ਤੋਂ ਲੱਗਦਾ ਹੈ ਕਿ ਲੜਾਈ ਅੱਗੇ ਵੱਧ ਸਕਦੀ ਹੈ ਜੇ ਨਹੀਂ ਛੱਡਿਆ ਗਿਆ। ਕੱਲ੍ਹ ਨੂੰ ਇਕੱਠੇ ਹੋਣਾ ਕਿਸਾਨਾਂ ਨੇ, 12 ਜੂਨ ਨੂੰ ਫਿਰ ਵੱਡਾ ਇਕੱਠ ਕਰਨਾ, ਔਰ ਉੱਥੇ ਜੇ ਕੋਈ ਫੈਸਲਾ ਨਹੀਂ ਹੁੰਦਾ ਤੇ ਫਿਰ ਤੁਸੀਂ ਇਹ ਇੱਕ ਕਿਸਾਨਾਂ ਦਾ ਅੰਦੋਲਨ ਜਿਹੜਾ ਹੋਰ ਦੇਖ ਸਕਦੇ ਹੋ, ਜਿਸ ਤਰੀਕੇ ਨਾਲ ਇਹ ਕਹਾਣੀ ਅੱਗੇ ਵੱਧਦੀ ਨਜ਼ਰ ਆਉਂਦੀ ਹੈ। ਸਰਕਾਰਾਂ ਮਜਬੂਰ ਨਾ ਕਰਨ ਕਿਸਾਨਾਂ ਨੂੰ, ਮੈਂ ਇਹ ਜ਼ਰੂਰ ਸਮਝਦਾ। ਅਸਲ ਦੇ ਵਿੱਚ ਬਿਜਲੀ ਗੱਲ ਸੂਰਜਮੁਖੀ ਦੀ ਤਾਂ ਇਹ ਹੋਈ ਵੀ ਲੱਗਦੀ ਹੈ ਕਿ ਪਹਿਲਾਂ ਸਰਕਾਰ ਇਹ ਬਾਹਰ ਭੇਜਦੀ ਸੀ, ਦਰਾਮਦ ਕਰਦੀ ਸੀ, ਯੂਕਰੇਨ ਕੋਲ ਜਾਂਦਾ ਸੀ ਸਭ ਤੋਂ ਜ਼ਿਆਦਾ ਸੂਰਜਮੁਖੀ ਦਾ ਤੇਲ, ਤੇ ਹੁਣ ਉੱਥੇ ਲੱਗ ਗਈ ਲੜਾਈ ਤੇ ਉਹਦੇ 'ਚ ਆ ਗਈ ਰੁਕਾਵਟ, ਤੇ ਸਰਕਾਰ ਇਹ ਸਾਰਾ ਕੁਛ ਫਿਰ ਕਿਸਾਨਾਂ ਦੇ ਸਿਰ ਕਿਉਂ ਪਾਉਣਾ, ਇਹ ਵੀ ਦੇਖਣ ਵਾਲੀ ਗੱਲ ਹੈ। ਖੈਰ, ਇਹ ਮਸਲਾ ਵੱਡਾ ਬਣਦਾ ਨਜ਼ਰ ਆਉਂਦਾ। ਆਪਾਂ ਅਗਲੀ ਖਬਰ ਵੱਲ ਵਧੀਏ, ਨੈਸ਼ਨਲ ਖਬਰ ਹੈ ਇਹ, ਔਰ ਇਹ ਖਬਰ ਮੋਦੀ ਸਾਹਿਬ ਜਾਂ ਭਾਰਤੀ ਜਨਤਾ ਪਾਰਟੀ ਲਈ ਕੋਈ ਸ਼ੁਭ ਸੰਕੇਤ ਨਹੀਂ। ਕਿਉਂ ਨਹੀਂ? ਉਹ ਇਸ ਕਰਕੇ ਨਹੀਂ ਕਿਉਂਕਿ ਵਿਰੋਧੀ ਧਿਰ ਜਿਹੜੀ ਹੈ ਉਹ ਹੁਣ ਇਕੱਠਾ ਹੋ ਰਹੀ ਹੈ। ਲੱਗ ਰਿਹਾ ਕਰਨਾਟਕ ਦੀ ਜਿੱਤ ਤੋਂ ਬਾਅਦ ਕਾਂਗਰਸ ਦੇ ਹੌਸਲੇ ਪੂਰੇ ਬੁਲੰਦ ਨੇ, ਔਰ ਉਹਨਾਂ ਨੂੰ ਲੱਗਦਾ ਕਿ ਆਉਣ ਵਾਲੇ ਟਾਈਮ 'ਚ ਅਸੀਂ ਬਾਜੀ ਮਾਰ ਜਾਵਾਂਗੇ, ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਜਿਸ ਤਰੀਕੇ ਨਾਲ ਦੇਸ਼ ਨੂੰ ਵੰਡਿਆ, ਜਿਸ ਤਰੀਕੇ ਨਾਲ ਧਰੁਵੀਕਰਨ ਹੋਇਆ, ਇਹ ਅਸੀਂ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ। ਉਹਨਾਂ ਨੇ ਜਿਸ ਇਹੀ ਜਿਹੜਾ ਆਪਦਾ ਫਾਰਮੂਲਾ ਉਹ ਕਰਨਾਟਕਾ 'ਚ ਅਪਣਾਇਆ ਤਾਂ ਫੇਲ ਹੋ ਗਿਆ, ਤਾਂ ਉਹ ਇਹ ਫਾਰਮੂਲਾ ਜਿਹੜੀ ਰਾਹੁਲ ਗਾਂਧੀ ਦੀ ਮੁਹੱਬਤ ਦੀ ਦੁਕਾਨ ਹੈ ਉਹ ਸਾਰੇ ਕਿਤੇ ਖੋਲ੍ਹਣਾ ਚਾਹੁੰਦੇ ਨੇ। ਇੱਕ ਸਮਾਂ ਸੀ ਲੋਕ ਰਾਹੁਲ ਗਾਂਧੀ ਨੂੰ ਉਸ ਤਰ੍ਹਾਂ ਐਕਸੈਪਟ ਨਹੀਂ ਕਰਦੇ ਸੀ, ਇੱਕ ਮੌਕਾ ਐਸਾ ਆਇਆ ਕਿ 12 ਜੂਨ ਨੂੰ ਪਟਨੇ ਦੇ ਵਿੱਚ ਮੀਟਿੰਗ ਬੁਲਾਈ ਗਈ ਸੀ ਵਿਰੋਧੀ ਧਿਰਾਂ ਦੀ, ਇਸ ਕਰਕੇ ਪੋਸਟਪੋਨ ਕਰਨੀ ਪਈ ਕਿ ਰਾਹੁਲ ਗਾਂਧੀ ਨਹੀਂ ਸੀ, ਉਹ ਅਮਰੀਕਾ ਸੀ।
तो हुण इह मीटिंग 23 जून नूं रखी है पटने दे विच। यानी इउं कहीए कि नीतीश कुमार दा जिहड़ा इहदियां कोशिशां ने उहनां नूं भूर पैणा शुरू हो गया। सारे इकट्ठे हो जाणगे। नीतीश कुमार दा इह फार्मूला कि प्रधानमंत्री बाद च देख लांगे, उह तां बड़ा सौखा भी हुंदा कम कि जिहदे कोल ज्यादा सीटां उहदा प्रधानमंत्री। ਇਹ ਵਿਰੋਧੀ ਧਿਰ ਦੀ ਏਕਤਾ ਹੋ ਸਕਦੀ ਹੈ ਇਸ ਮਾਮਲੇ 'ਚ। ਹੁਣ ਜਿਹੜੇ ਕੁਝ ਬੰਦੇ ਜਿਨ੍ਹਾਂ ਤੋਂ ਪਹਿਲਾਂ ਲੱਗਦਾ ਸੀ ਕਿ ਨਹੀਂ ਵਿਰੋਧੀ ਧਿਰ 'ਚ ਸ਼ਾਮਲ ਹੋਣਗੇ, ਉਹ ਵੀ ਹੋ ਰਹੇ ਨੇ। ਅਖਿਲੇਸ਼ ਯਾਦਵ ਚੁੱਪ ਸੀ, ਅਖਿਲੇਸ਼ ਯਾਦਵ ਆ ਰਿਹਾ ਹੈ। ਦੇਖੋ ਮਲਕਰਜਨ ਖੜਗੇ ਇਸ ਮੀਟਿੰਗ ਦੇ ਵਿੱਚ, ਰਾਹੁਲ ਗਾਂਧੀ ਦੋਨੇ ਕਾਂਗਰਸ ਦੇ ਹੋਣਗੇ, ਮਮਤਾ ਬੈਨਰਜੀ ਤ੍ਰਿਣਮੂਲ ਕਾਂਗਰਸ ਦੀ ਤੇ ਅਖਿਲੇਸ਼ ਯਾਦਵ ਸਮਾਜਵਾਦੀ ਦਾ, ਝਾਰਖੰਡ ਦੇ ਹਿੰਮਤ ਸਰੇਨ ਝਾਰਖੰਡ ਮੁਕਤੀ ਮੋਰਚਾ, ਉਧਮ ਠਾਕਰੇ ਐਨਸੀਪੀ ਤੋਂ ਜਿਹੜੇ ਨੇ ਸ਼ਰਦ ਪਵਾਰ, ਤਾਮਿਲਨਾਡੂ ਦੇ ਮੁੱਖ ਮੰਤਰੀ ਐਮ ਕੇ ਸਟਾਲਿਨ, ਇਸ ਸਾਰ ਕੇਜਰੀਵਾਲ, ਇਹ ਪਹੁੰਚ ਰਹੇ ਨੇ ਸਾਰੇ ਇੱਥੇ। ਤੇ ਇਸ ਤਰ੍ਹਾਂ ਸੀਪੀਆਈ ਦੇ ਡੀ ਰਾਜੂ, ਸੀਪੀਆਈਐਮ ਦੇ ਸੀਤਾਰਾਮ ਯੇਚੁਰੀ, ਮਤਲਬ ਲਗਭਗ ਉਹ ਸਾਰੀ ਵਿਰੋਧੀ ਧਿਰ ਜਿਹਨੇ ਸੰਸਦ ਭਵਨ ਦਾ 28 ਤਰੀਕ ਨੂੰ ਉਦਘਾਟਨ ਦਾ ਬਾਈਕਾਟ ਕੀਤਾ ਸੀ, ਉਹ ਸਾਰੀ ਜਿਹੜੀ ਹੈ ਉਹ ਇਕੱਠੀ ਹੋ ਰਹੀ ਹੈ 12 ਤਰੀਕ ਨੂੰ ਪਟਨਾ ਦੇ ਵਿੱਚ। ਤੇ ਇਹ ਜੇ ਸੱਚਮੁੱਚ ਹੀ ਇਸ ਗੱਲ 'ਚ ਇਸ ਵਾਰ ਵਿਰੋਧੀ ਧਿਰ ਇਕੱਠੀ ਹੋ ਜਾਂਦੀ ਹੈ, ਜਿਹਦੀਆਂ ਕੋਸ਼ਿਸ਼ਾਂ ਦੇ ਵਿੱਚ ਮੈਂ ਹੁਣੀ ਕਿਹਾ ਕਿਹਾ ਬੁਰ ਪੈਣਾ ਸ਼ੁਰੂ ਹੋ ਗਿਆ, ਤਾਂ ਭਾਰਤੀ ਜਨਤਾ ਪਾਰਟੀ ਨੂੰ ਜਿਹੜਾ ਹੈ ਵੱਡਾ ਤੇ ਸਖਤ ਮੁਕਾਬਲਾ ਕਰਨਾ ਪੈਣਾ ਹੈ, ਜਿਹੜੀ ਕਿ ਅੱਜ ਕੱਲ ਜੋ ਮਰਜ਼ੀ ਹੋਵੇ ਅੰਦਰੋਂ ਅੰਦਰੀ ਲੋਕਾਂ ਨੂੰ ਵੀ ਪਤਾ ਹੈ ਕਿ ਉਹ ਕਾਫੀ ਹਿੱਲੀ ਹੋਈ ਲੱਗਦੀ ਹੈ। ਔਰ ਇਹਨੂੰ ਆਪਾਂ ਦੂਜੇ ਪਾਸੇ ਵੀ ਤਾਂ ਦੇਖ ਹੀ ਰਹੇ ਹਾਂ, ਕਰਨਾਟਕਾ ਨੂੰ ਵੀ ਜੇ ਆਪਾਂ ਛੱਡ ਦਈਏ ਤਾਂ ਜਿਸ ਤਰ੍ਹਾਂ ਦੇ ਹੀਲੇ ਵਰਤੇ ਜਾ ਰਹੇ ਨੇ ਉਹ ਵੀ ਬਹੁਤ ਹੀਲੇ ਵਰ। ਜੇਪੀ ਨੱਡਾ ਬਹੁਤ ਮਿਹਨਤ ਕਰ ਰਹੇ ਨੇ ਹੁਣ ਕਿ ਕਿਸੇ ਤਰੀਕੇ ਨਾਲ ਵਿਚਾਲੀਏ ਸਰਕਾਰ। ਉਹਨਾਂ ਨੇ ਬੜੇ ਤਰੀਕੇ ਲੱਭੇ ਵੀ ਆਪਦੇ ਆਪਦੇ ਘਰੋਂ ਰੋਟੀਆਂ ਲੈ ਕੇ ਆਓ, ਸਾਰੇ ਵਰਕਰ ਇਕੱਠੇ ਹੋ ਕੇ ਖਾਓ, ਵਿਚਾਰ ਕਰੋ, ਇਨਫਾਰਮਲ ਇਕੱਠੇ ਹੋ ਜਾਓ, ਹਰ ਤਰੀਕਾ ਬੂਥ ਲੈਵਲ ਤੋਂ ਲੈ ਕੇ ਉਹ ਵਰਤਿਆ ਜਾ ਰਿਹਾ ਹੈ। ਔਰ ਆਰਐਸਐਸ ਵੀ ਸਾਥ ਦੇ ਰਹੀ ਹੈ, ਪਰ ਇੱਕ ਇਹ ਵੀ ਜਿਹੜੀ ਗੱਲ ਹੈ ਕਿ ਮਸਲੇ ਵੀ ਤਾਂ ਵੱਡੇ ਪਏ ਨੇ। ਹਾਲੇ ਤਾਂ ਹਿਡਨ ਵਰਗ ਦੀ ਰਿਪੋਰਟ, ਉਹਦਾ ਮਸਲਾ, ਪ੍ਰੋਗਰੈਸਿਵ ਰਿਪੋਰਟ ਤੋਂ ਲੈ ਕੇ ਸਾਰੀਆਂ ਜਿਹੜੀ ਗੋਦਰਾ ਵਾਲਾ ਫਿਲਮ ਆਈ ਸੀ, ਇਹ ਬੜਾ ਕੁਝ ਮਸਲੇ ਉੱਠਣੇ ਨੇ। ਲੇਕਿਨ ਵਿਰੋਧੀ ਧਿਰਾਂ ਨੂੰ ਵੀ ਯਾਦ ਕਰਨਾ ਚਾਹੀਦਾ ਹੈ ਕਿ ਉਹਨਾਂ ਕੋਲ ਰਾਮਬਾਣ ਪਿਆ ਹੈ। ਰਾਮਬਾਣ ਹੈਗਾ ਜਿਹੜਾ 1 ਜਨਵਰੀ 2024 ਨੂੰ ਅਯੁੱਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਹੋਣਾ ਹੈ, ਤੇ ਰਾਮ ਮੰਦਿਰ ਦੇ ਉਦਘਾਟਨ ਦਾ ਜਿਹੜਾ ਪਹਿਲੇ ਹਿੱਸੇ ਦਾ ਉਦਘਾਟਨ ਹੋਣਾ ਹੈ ਉਹਨੂੰ ਫਿਰ ਕਿੰਨਾ ਕੁ ਚਿਰ ਚਲਾਉਣਾ ਹੈ, ਇਹ ਵੀ ਦੇਖਣ ਵਾਲੀ ਗੱਲ ਹੈ। ਇੱਕ ਹੋਰ ਗੱਲ ਵੀ ਆ ਰਹੀ ਹੈ, ਪਤਾ ਇਹ ਵੀ ਲੱਗਿਆ ਕਿ ਇਹਦੇ ਨਾਲ ਹੀ ਅੜੀਕ ਨਹੀਂ ਕਰਨੀ, ਜਦੋਂ ਮਾਹੌਲ ਜਿਹਾ ਲੱਗਿਆ ਉਸੇ ਟਾਈਮ ਇਲੈਕਸ਼ਨ ਹੋ ਸਕਦੀ ਹੈ, ਮਤਲਬ ਇਲੈਕਸ਼ਨ ਪਹਿਲਾਂ ਵੀ ਹੋ ਸਕਦੀ ਹੈ, ਇਹ ਵੀ ਸੁਣ 'ਚ ਆਇਆ ਜਾਂ ਕਨਸੋਆਂ ਆ ਰਹੀਆਂ ਨੇ। ਪਹਿਲਵਾਨਾਂ ਦਾ ਵੀ ਆਪਾਂ ਜ਼ਿਕਰ ਕਰਨਾ ਹੈ, ਸਰਕਾਰਾਂ ਦਾ ਮੁਕਾਬਲਾ ਕਰਨਾ ਕਿਹੜਾ ਸੌਖਾ ਹੁੰਦਾ ਹੈ, ਫਿਰ ਉਹ ਸਰਕਾਰ ਜਿਹਦੇ 'ਚ ਅਮਿਤ ਸ਼ਾਹ ਵਰਗਾ ਜਿਹੜਾ ਬੈਠਾ ਹੋਵੇ ਗ੍ਰਹਿ ਮੰਤਰੀ ਦੇ ਤੌਰ ਤੇ। 4 ਤਰੀਕ ਨੂੰ ਮੀਟਿੰਗ ਹੋਈ ਸੀ ਅਮਿਤ ਸ਼ਾਹ ਦੀ ਪਹਿਲਵਾਨਾਂ ਨਾਲ, 5 ਤਰੀਕ ਨੂੰ ਜਿਹੜਾ ਸਭ ਤੋਂ ਵੱਡਾ ਐਕਟ ਲੱਗਿਆ ਸੀ ਪਾਕਸੋ ਐਕਟ, ਉਹ ਨਾਬਾਲਗ ਕੁੜੀ ਨੇ ਆਪਣੇ ਦੋਸ਼ ਵਾਪਸ ਲੈ ਲਏ। ਲੇਕਿਨ ਲੋਕਾਂ ਦੀ ਨਿਗਾਹ 'ਚ ਉਲਝਿਆ ਵੀ ਹੋਇਆ ਹੈ, ਦੋ ਕਾਰਨ ਨੇ। ਇੱਕ ਤਾਂ ਇਹ ਕਿ 15 ਜੂਨ ਤੱਕ ਅੰਦੋਲਨ ਮੁਲਤਵੀ ਹੋ ਗਿਆ, ਲੇਕਿਨ ਸਭ ਤੋਂ ਵੱਡੀ ਖਬਰ ਤਾਂ ਇਹ ਬਣਦੀ ਹੈ ਕਿ ਜਿਸ ਸ਼ਰਨ ਸਿੰਘ ਸਭ ਤੋਂ ਜ਼ਿਆਦਾ ਚਿੰਤਤ ਸੀ ਉਹ ਸੀ ਪਾਕਸੋ ਐਕਟ, ਉਹ ਹੁਣ ਉਤੋਂ ਨਹੀਂ ਉਤੇ ਲੱਗੂਗਾ, ਲੱਗ ਏ ਰਿਹਾ, ਕਿਉਂਕਿ ਸੁਪਰੀਮ ਕੋਰਟ 'ਚ ਜਾ ਕੇ ਲੜਕੀ ਦੇ ਪਿਤਾ ਦਾ ਆਪ ਮੈਂ ਬਿਆਨ ਸੁਣਿਆ, ਉਹ ਕਹਿੰਦਾ ਜੀ ਅਸੀਂ ਉਹ ਦੋਸ਼ ਵਾਪਸ ਲੈ ਲਏ ਨੇ। ਵੈਸੇ ਪਿਆਰੇ ਦਰਸ਼ਕੋ ਦੋਸ਼ ਵਾਪਸ ਕਦੋਂ ਲਏ? ਉਦੋਂ ਲਏ ਜਦੋਂ 4 ਜੂਨ ਨੂੰ
अमित शाह की मीटिंग सी ते अगले दिन 5 जून नू वो जांदा है ते जाके कह दिंदा है जी मेरी कुड़ी दा पलक कुड़ी दा शोषण नहीं होया, हाँ उदे नाल मतभेद जरूर होया, जिनी वो दोष नू जो बदलता जदों उन्हों कहा कि ऐसा की तेनू लालच देता, वो सच बोल गया। वो कहना जी लालच नहीं दिता, मैनू डरा लिया, मैं कला बंदा है ते मैनू डर लगता है। यानी इस तरह की स्थिति है साडे देश दे विच कि इन्ना मसला उलझा होवे ते फिर भी बंदा कह भी रहा होवे कि असी वापस ले लिया, असी ये कहता कि भेदभाव होया, लालच करके नहीं असी डर करके वापस लिया, ये वो लड़की का पिता कह रहा है। खैर फिर पहला 5 जून नू इहने वापस लए ने, 4 दी मीटिंग सी असल दे विच, उहदी जिहड़ी मीटिंग सी अमित शाह दी, 5 नू वापस लए ले, ते फिर अनुराग ठाकुर साहब जिहड़े हैगे ने खेड मंत्री वो आ गए सीन दे विच, उहनां ने मीटिंग कर ली। वो हुण मीटिंग च फैसले होए ने कई, एक दोनों ने दसे ने, बजरंग पूनिया ने भी ते अनुराग ठाकुर ने भी, कि पहली तो गल कि 15 जून तक अंदोलन मुलतवी, कदों तक, जदों तक इन्होंने वादा किया कि 15 जून तक चार्जशीट कर दि जी पेश कर दिती जाएगी, ये उन्होंने कहा है। तो दूजा फैसला यह होया जिहड़ियां 28 मई नूं संसद वालों जो पहलवान बढ़ रहे सी, जिदे इन्हां दे टेंट उखाड़े गए ने, उस दिन जिहड़ियां FIR हुई सी वो जिन्हां ते भी जो केस होया इस अंदोलन दौरान वो वापस हो जाएंगे। यानी यही 138 दिनों तो दी लड़ाई, पूरी लड़ाई देखो यह 38 दिन, 18 जनवरी ने शुरू की सी लड़ाई इन्हों ने, फिर वो जड़ा है पोस्टपोन किया क्योंकि कमेटियां बन गई, फिर जो नहीं आस हुई फिर 23 अप्रैल में मुड़ धरने से बैठे सी। आस की हाले, ये तो गिरफ्तारी की मांग कर रहे सी, गिरफ्तारी तो हाले भी नहीं हुई तो ना ही होनी है, लगता ही रहा जिस तरह के हालात बने हुए ने, तो चार्जशीट लड़ी जाएंगे केस। तो एक इन्होंने होर भी कहा है, कहते जी देखो ये दोबारा ना आवे, उन्होंने किमें ये तो ये साथी कोई दोबारा ना चुने जाए, जे भी चोन होगी तो नहीं, पर सरकार कह रही है असी ये भी गौर करांगे। हुण इहनूं की समझो तुसीं कि यह खत्म हो गया, मुलतवी हो गया, मन गए और उन्होंने नौकरियां ज्वाइन कर लिया, जिवें पॉक्स वाली कुड़ी नूं डराया गया, इन्हां नूं भी तो डराया गया कि नौकरियां थोड़ियां चले जाणगियां, तो वो चले गए। हुण आ जाओ एक होर डिवेलपमेंट, ये जिहड़े अनुराग ठाकुर नाल मीटिंग करन गए, दो प्रवान गए जिहड़े अगे तिन्न जांदे ने, बनेश फोगाट दी गई उत्थे, साक्षी मलिक ते बजरंग पूनिया गए सी, ते हुण विशेष बनेश फोगाट ने अपने पिंड दे, इहदा पिंड है चरखी दादली दे कोल बुलाली, उत्थे महापंचायत बुलाई हुई सी, ते उत्थे मंग कीती है गिरफ्तारी दी। ते हुण तुसीं इह देख लो कि बनेश फोगाट उसे दिन जिस दिन खेड मंत्री नाल मुलाकात हुंदी है वो गिरफ्तारी की मांग करती है, ते अंदोलन मुलतवी की गल हुंदी है, किते ना किते उधरों खा पंचायतों ने भी आपका नौ वाला जिहड़ा है वो एजिटेशन वापस ले ली, किते ना किते एकता भी नहीं रही लगती, इन्हां दे मन मुटाव भी लगते ने, और जिहड़ा है ये अंदोलन इसे तरीके नाल माड़िया मोटिया गल्लां मन मना के जिहड़ियां मनियां ने ये खत्म होण वालों मेरे ख्याल च बढ़ रहा है, और जिहड़ी चार्जशीट है जरूर हो जाऊगी पर गिरफ्तारी दे चांसेस बहुत घट ने। हुण आपां अगे, ये तां पहलवान खेडदे ने, पंजाब च खेड होर चल रही है, अजकल तां बहुत जोरां ते है ते लोग बड़ा आनंद लै रहे ने, मजा लै रहे ने, स्वाद लै रहे ने। वो है वो खास तौर ते ये मैच पहले चलता सी पर ज्यादा शुरू होया
ਉਹ ਆਇਆ ਜਦੋਂ ਬਜਿੰਦਰ ਸਿੰਘ ਹਮਦਰਦ ਦੇ ਹੱਕ ਦੇ ਵਿੱਚ ਸਾਰੀਆਂ ਵਿਰੋਧੀ ਧਿਰਾਂ ਇਕੱਠੀਆਂ ਹੋਈਆਂ। ਤੁਹਾਨੂੰ ਯਾਦ ਕਰਾਵਾਂ, ਉਹ ਜਗ੍ਹਾ ਜਿੱਥੇ ਸਿੱਧੂ ਤੇ ਜੱਫੀ, ਉਸ ਵੇਲੇ ਉਹ ਪਤਾ ਨਵਜੋਤ ਨੂੰ ਇੰਨਾ ਕੱਚਾ ਲੈ ਗਿਆ ਤੇ ਜਿਸ ਤਰੀਕੇ ਨਾਲ ਉਹਨੇ ਅਟੈਕ ਕਰਨੇ ਸ਼ੁਰੂ ਕੀਤੇ ਕਿ ਤੁਸੀਂ ਬਦਲਾਅ ਦੀ ਗੱਲ ਕਰਦੇ ਸੀ, ਇਹਨੇ ਤਾਂ ਆਪਣੀ ਜਨਾਨੀ ਬਦਲ ਲਈ। ਇਹਨੇ ਭਗਵੰਤ ਮਾਨ ਬਾਰੇ ਇਸ ਤਰ੍ਹਾਂ ਦੇ ਡੈਰੋਗੇਟਰੀ ਜਿਹੜੇ ਨਿੱਜੀ ਹਮਲੇ ਉੱਥੇ ਸ਼ੁਰੂ ਹੋ ਗਏ। ਪ੍ਰਤਾਪ ਸਿੰਘ ਬਾਜਵਾ ਨੇ ਵੀ ਇਸ ਤਰ੍ਹਾਂ ਦਾ ਕੀਤਾ, ਉਹ ਮੈਨੂੰ ਦੁਹਰਾਉਣ ਦੀ ਲੋੜ ਨਹੀਂ। ਕਹਿੰਦੇ ਜੀ ਇਹ ਤਾਂ ਕੋਈ ਮੋਬਾਈਲ ਰਿਪੇਅਰ ਕਰਨ ਵਾਲਾ ਆ ਗਿਆ, ਕੋਈ ਪੈਂਚਰ ਲਾਉਣ ਵਾਲਾ ਆ ਗਿਆ, ਜਿਨ੍ਹਾਂ ਨੂੰ ਕੋਈ ਸਰਪੰਚ ਨਹੀਂ ਬਣਾਉਂਦਾ ਉਹ ਆ ਗਏ, ਤਾਂ ਅਰਬਨ ਨੈਕਸਲ ਨੇ, ਯਾਨੀ ਇੱਕ ਦੂਜੇ ਤੇ ਇਹਨਾਂ ਨੇ ਮਾਨ ਤੇ ਅਟੈਕ ਜਾਂ ਮਾਨ ਸਰਕਾਰ ਤੇ ਅਟੈਕ ਕੀਤੇ, ਬਹਾਨਾ ਇਹ ਬਣਾਇਆ। ਹੁਣ ਮਾਨ ਸਾਹਿਬ ਆ ਗਏ ਤੇ ਮਾਨ ਭਗਵੰਤ ਮਾਨ ਜਿਹੜਾ ਹੈ ਉਹਨੇ ਜਵਾਬ ਦੇਣਾ ਸ਼ੁਰੂ ਕੀਤਾ। ਪਹਿਲਾਂ ਤਾਂ ਟਵੀਟ ਕੀਤਾ ਇੱਕੋ ਥਾਲੀ ਦੇ ਚਿੱਟੇ ਬੱਟੇ, ਫਿਰ ਕਹਿਤਾ ਇਹ ਤਾਂ ਡੱਡੂਆਂ ਦੀ ਪੰਸੇਰੀ ਹੈ, ਤੇ ਕੱਲ ਇੱਕ ਜਿਹੜਾ ਜੱਚਾ ਬੱਚਾ ਕੇਂਦਰ ਦਾ ਉਦਘਾਟਨ ਸੀ, ਮਾਨ ਸਾਹਿਬ ਨੇ ਕਰਨਾ 35ਵਾਂ ਜੱਚਾ ਬੱਚਾ ਖਰੜ ਦੇ ਵਿੱਚ, ਤੇ ਭਗਵੰਤ ਮਾਨ ਉੱਥੇ ਮੁੱਖ ਮੰਤਰੀ ਸਾਹਿਬ ਨੇ ਜਾਣਾ ਸੀ, ਗਏ ਤੇ ਉੱਥੇ ਭਾਸ਼ਣ ਫਿਰ ਇਹੀ ਹੋਇਆ। ਮਤਲਬ ਮੇਨ ਭਾਸ਼ਣ ਇਹਨਾਂ ਦੇ ਜਵਾਬ ਦਿੱਤੇ ਗਏ, ਕਹਿੰਦੇ ਇਹ ਸਾਡੇ ਵਿਆਹਾਂ ਦੀਆਂ ਗੱਲਾਂ ਕਰਦੇ ਨੇ, ਉਹ ਤੁਸੀਂ ਲੋਕੋ 25-25 26-26 ਸਾਲ ਦੇ ਨਿਆਣੇ ਜਿਤਾਤੇ ਸਾਡੇ, ਤੇ ਹੁਣ ਵਿਆਹ ਨਾ ਕਰਾਉਣ, ਮੈਂ ਕੀ ਕਰਾਂ ਜੇ ਰਾਹੁਲ ਗਾਂਧੀ ਦਾ ਵਿਆਹ ਨਹੀਂ ਹੁੰਦਾ, ਅਸੀਂ ਦੱਸੋ ਕੀ ਕਰੀਏ। ਯਾਨੀ ਇਸ ਤਰੀਕੇ ਦੀ ਇਸ ਪਿੱਚ ਇਸ ਟੋਨ ਚ ਮਾਨ ਸਾਹਿਬ ਬੋਲ ਰਹੇ ਸੀ। ਫਿਰ ਜਦੋਂ ਪੈ ਗਏ ਸਿੱਧੂ ਨੂੰ ਕਹਿੰਦੇ ਨਵਜੋਤ ਸਿੰਘ ਸਿੱਧੂ ਮੇਰੇ ਬਾਰੇ ਕਹਿੰਦਾ ਕਿ ਇਹਨੇ ਇਹੋ ਜਿਹਾ ਬਦਲਾਅ ਲਿਆਂਦਾ ਕਿ ਆਪਦੀ ਜਨਾਨੀ ਬਦਲ ਲਈ, ਕਹਿੰਦਾ ਇਹ ਇਹਨੂੰ ਕਹੀਏ ਕਿ ਜੇ ਤੇਰਾ ਬਾਪੂ ਬਦਲਾਅ ਨਾ ਲਿਆਉਂਦਾ ਤਾਂ ਤੂੰ ਵੀ ਨਹੀਂ ਆਉਣਾ ਸੀ, ਕਿਉਂਕਿ ਇਹ ਕਹਿੰਦਾ ਨਵਜੋਤ ਸਿੰਘ ਸਿੱਧੂ ਜਿਹੜਾ ਹੈ ਭਗਵੰਤ ਸਿੰਘ ਸਿੱਧੂ ਦੀ ਦੂਜੀ ਪਤਨੀ ਚੋਂ ਆਏ ਨੇ, ਇਹ ਕਿਹਾ ਮਾਨ ਸਾਹਿਬ ਨੇ। ਮਤਲਬ ਭਗਵੰਤ ਮਾਨ ਨੇ ਕਈ ਗੱਲਾਂ, ਮਤਲਬ ਉਹਨਾਂ ਨੇ ਤਾਂ ਦਰਸ਼ਕਾਂ ਨੂੰ ਵੀ ਲੈ ਲਿਆ, ਉਹ ਤਾਂ ਹਮਦਰਦ ਤੇ ਵੀ ਅਟੈਕ ਕਰ ਗਏ, ਤੇ ਭਗਵੰਤ ਮਾਨ ਹਮਦਰਦ ਸਾਹਿਬ ਉੱਥੇ ਬੈਠੇ ਸੀ, ਉੱਥੇ ਤਾਂ ਇਕੱਠ ਹੋਇਆ ਸੀ। ਖੈਰ ਫਿਰ ਇੱਕ ਗੱਲ ਕਹੀ ਉਹਨਾਂ ਨੇ, ਫਿਰ ਬਾਜਵਾ ਨੂੰ ਵੀ ਪੈ ਗਏ, ਬਾਜਵਾ ਨੂੰ ਕਹਿੰਦੇ ਮੁੱਖ ਮੰਤਰੀ ਬਣਨਾ ਚਾਹੁੰਦਾ ਹੈ, ਇਹਨੂੰ ਕੋਈ ਪੁੱਛਦਾ ਹੈ ਨਹੀਂ, ਤੇ ਹੁਣ ਇਹ ਫਰਸਟ੍ਰੇਟਡ ਹੈ। ਮਤਲਬ ਬਾਜਵਾ ਸਾਹਿਬ ਤੇ ਭਗਵੰਤ ਮਾਨ ਨੇ ਨਿਸ਼ਾਨਾ ਲਾਉਂਦੇ ਕਿਹਾ ਕਿ ਇਹ ਬਹੁਤ ਵਾਰੀ ਨੇੜਿਓਂ ਮੁੜਿਆ ਹੈ ਮੁੱਖ ਮੰਤਰੀ ਬਣਦਾ ਬਣਦਾ, ਹੁਣ ਇਹ ਦੁਖੀ ਹੈ, ਇਹਨੂੰ ਲੱਗਦਾ, ਇਹ ਕਹਿੰਦਾ ਮੋਬਾਈਲ ਦੀ ਗੱਲ ਕਰਦਾ ਨਾ ਰਿਪੇਅਰ ਦੀ, ਇਸਦਾ ਦਿਮਾਗ ਵੀ ਰਿਪੇਅਰ ਕਰਾਂਗੇ। ਯਾਨੀ ਕੱਲ੍ਹ ਤਾਂ ਮਾਨ ਸਾਹਿਬ ਇਹਨਾਂ ਤੋਂ ਵੀ ਚੱਕੇ ਸੀ, ਫਿਰ ਉਹਨਾਂ ਨੇ ਆਪ ਹੀ ਕਹਿਤਾ, ਕਹਿੰਦਾ ਜਿਹੜਾ ਇਹਨਾਂ, ਮੈਂ ਨਹੀਂ ਕਹਿੰਦਾ ਬੋਲਣਾ ਚਾਹੁੰਦਾ ਸੀ, ਇਹ ਡੂਮਣੇ ਚ ਤਾਂ ਡੱਲਾ ਇਹਨਾਂ ਨੇ ਮਾਰਿਆ, ਡੂਮਣਾ ਮਖਿਆਲ ਤਾਂ ਇਹਨਾਂ ਨੇ ਛੇੜਿਆ, ਹੁਣ ਮੈਨੂੰ ਛੇੜ ਲਿਆ, ਮੈਂ ਤਾਂ ਬੋਲੂ। ਫਿਰ ਉਹਨਾਂ ਨੇ ਇੱਕ ਗੱਲ ਕਹੀ, ਕਹਿੰਦੇ ਦੇਖੋ ਵੀ ਮੈਂ ਹੈਰਾਨ ਹਾਂ ਵੀ ਸਿੱਧੂ ਵੀ ਇੰਨਾ ਗਿਰ ਸਕਦਾ, ਮਤਲਬ ਉਹ ਵਿਕਰਮ ਜੀਠੇ ਨੂੰ ਜੱਫੀਆਂ ਪਾ ਰਹੇ ਜਿਹਦੇ ਬਾਰੇ ਉਹ ਗੱਲਾਂ ਕਰਦਾ ਸੀ, ਕਹਿੰਦੇ ਅਸਲੇ ਦੋਨੇ ਸਾਡੀ ਜੀਵਨ ਜੋਤ ਨੇ ਹਰਾਏ ਹੋਏ ਨੇ, ਇਹੋ ਜਿਹੀਆਂ ਗੱਲਾਂ ਉਹਨਾਂ ਨੇ ਕੀਤੀਆਂ। ਇੱਕ ਗੱਲ ਹੋਰ ਕਹਿਤੀ, ਕਹਿੰਦੇ ਜੀ ਜਿਹੜੀ ਪਿੱਚ ਤੇ ਇਹ ਮੇਰੇ ਨਾਲ ਖੇਡਣਾ ਚਾਹੁੰਦੇ ਨੇ ਖੇਡ ਜਾਣ, ਹੁਣ ਉਹਨਾਂ ਨੇ ਇਹ ਪਿੱਚ ਤੇ ਖੇਡਣ ਲਈ ਕਿਹਾ ਹੈ, ਮੈਂ ਤਿਆਰ ਹਾਂ। ਦੇਖੋ ਵੀ ਸੱਚੀ ਗੱਲ ਤਾਂ ਇਹ ਹੈ, ਕੱਲ ਭਗਵੰਤ ਮਾਨ ਜਿਹੜੀ ਪਿੱਚ ਤੇ ਜਾਂ ਜਿਹੜੀ ਖੇਡ ਖੇਡ ਰਿਹਾ ਹੈ ਮੈਚ, ਤਾਂ ਭਗਵੰਤ ਮਾਨ ਜਿੱਤ ਗਿਆ, ਮਤਲਬ ਆਪਾਂ ਕਹਿ ਸਕਦੇ ਹਾਂ ਬਾਜੀ ਮਾਰ ਗਿਆ ਸਤੌਜ ਵਾਲਾ ਮੁੰਡਾ, ਬਾਜੀ ਮਾਰ ਗਿਆ ਸਤੌਜ ਵਾਲਾ ਗੱਭਰੂ, ਸਿੱਧੂ ਬਾਜਵਾ ਦੇਖਦੇ ਰਹੇ, ਕੱਲ ਤਾਂ ਇਹੀ ਲੱਗਦੀ ਹੈ ਗੱਲ। ਅੱਗੇ ਵਧੀਏ ਆਪਾਂ, ਅਗਲੀ ਗੱਲ ਫਿਰ ਪ੍ਰਤਾਪ ਸਿੰਘ ਬਾਜਵਾ ਦੀ ਕਰ ਲਈਏ। ਬੜੇ ਸਲੀਕੇ ਵਾਲੇ ਬੰਦੇ ਸੀ, ਪਤਾ ਨਹੀਂ ਕਿਵੇਂ ਉੱਥੇ ਸਾਰੇ ਨੇ ਸਲੀਕਾ, ਜਿਹਨੇ ਇਹੋ ਜਿਹਾ ਇਕੱਠ ਦੇਖਿਆ ਮੈਂ, ਸਾਰੇ ਆਪਦਾ ਸਲੀਕਾ ਭੁੱਲੀ ਜਾਂਦੇ ਸੀ, ਜਿਹੜਾ ਵੀ ਬੋਲਿਆ ਇੰਨਾ ਤਿੱਖਾ ਜਿਹਦਾ ਕੋਈ ਮਤਲਬ ਵੀ ਨਹੀਂ ਸੀ। ਆ ਜਿਹੜੀ ਪਿੱਚ ਦੀ ਭਗਵੰਤ ਮਾਨ ਨੇ ਗੱਲ ਕੀਤੀ ਹੈ, ਖੈਰ ਪ੍ਰਤਾਪ ਸਿੰਘ ਬਾਜਵਾ ਨੇ ਆਪਦਾ ਪੱਖ ਰੱਖਿਆ, ਉਹ ਜਿਹੜੇ ਸਾਰੇ ਰੱਖਦੇ ਹੁੰਦੇ ਨੇ ਜੀ, ਇਹ ਦਲਿਤ ਤਾਂ ਸਾਡੇ ਸਿਰ ਦਾ ਤਾਜ ਨੇ, ਕਹਿਣ ਨੂੰ ਬਹੁਤ ਚੰਗੇ ਲੱਗਦੇ ਨੇ, ਇਹ ਡਾਇਲਾਗ ਕਰਦੇ ਹੁੰਦੇ ਨੇ ਪੋਲੀਟੀਕਲ ਬੰਦੇ। ਲੇਕਿਨ ਉਹਨਾਂ ਨੇ ਜਿਹੜੀ ਗੱਲ ਕੀਤੀ, ਉਹ ਕਹਿੰਦੇ ਮੇਰੇ ਬਿਆਨ ਨੂੰ ਜਿਹੜਾ ਹੈ ਤਰੋੜ ਬਰੋੜ ਕੇ ਸਮਝਿਆ ਜਾ ਰਿਹਾ ਹੈ, ਗੁੰਮਰਾਹ ਕੀਤਾ ਜਾ ਰਿਹਾ ਹੈ,
ਇਹ ਵੀ ਡਾਇਲੌਗ ਸਭ ਦਾ ਹੀ ਹੁੰਦਾ ਹੈ ਜਦੋਂ ਵੀ ਐਸੀ ਗੱਲ ਹੁੰਦੀ ਹੈ। ਉਹ ਹੁਣ ਕਹਿੰਦੇ ਮੈਂ ਤਾਂ ਗੱਲ ਕੀਤੀ ਸੀ ਮਟੀਰੀਅਲ ਕਿਹੋ ਜਿਹਾ ਆ ਗਿਆ, ਕਹਿੰਦੇ ਫਿਰ ਮੈਂ ਤਾਂ ਹੁਣ ਵੀ ਕਹਿੰਦੇ ਕਿ ਕਿਹੋ ਜਿਹਾ ਮਟੀਰੀਅਲ ਹੈ, ਇਹ ਕਟਾਰੂ ਚੱਕ ਤੇ ਕਿਉਂ ਨਹੀਂ ਬੋਲਦੇ, ਲਾਲ ਚੰਦ ਕਟਾਰੂ ਚੱਕ ਵਰਗਾ ਮਟੀਰੀਅਲ ਇਹਨਾਂ ਚ ਬੈਠਾ ਉੱਥੇ ਕਿਉਂ ਚੁੱਪ ਨੇ। ਕਹਿੰਦੇ ਇਹ ਪੰਜਾਬ ਦੀ ਆਰਥਿਕ ਚਿੰਤਾਜਨਕ ਇੰਨੀ ਜ਼ਿਆਦਾ ਹੈ ਉਹਦੇ ਬਾਰੇ ਗੱਲ ਹੀ ਕਰਦੇ, ਉਹੀ ਤਾਂ ਅਸੀਂ ਕਹਿੰਦੇ ਹਾਂ ਬਾਜਵਾ ਸਾਹਿਬ, ਅਸੀਂ ਕਹਿੰਦੇ ਕਿ ਮੁੱਦਿਆਂ ਤੇ ਗੱਲ ਕਰੋ, ਕੌਣ ਕਿਹਦੀ ਪਤਨੀ, ਕੌਣ ਕਿਹਦਾ ਵਿਆਹ ਕਰਦਾ, ਆਪਾਂ ਅਸੀਂ ਕੀ ਲੈਣਾ ਹੈ। ਸਾਨੂੰ ਤਾਂ ਹੈ ਕਿ ਪੰਜਾਬ ਦੀ ਹਾਲਤ ਸੁਧਰੇ, ਇਹੀ ਤਾਂ ਅਸੀਂ ਚਾਹੁੰਦੇ ਹਾਂ ਜਿਹੜੀ ਤੁਸੀਂ ਗੱਲ ਕੀਤੀ ਹੈ। ਫਿਰ ਕਹਿੰਦੇ ਮੈਂ ਨਹੀਂ ਮਾਫੀ ਮੰਗਣੀ, ਕਿਹੜੀ ਗੱਲ ਦੀ ਮਾਫੀ ਮੰਗਾ, ਮੈਂ ਕਿਹਾ ਹੀ ਕੁਛ ਨਹੀਂ ਇਸ ਤਰ੍ਹਾਂ। ਭਾਈ ਠੀਕ ਹੈ, ਤੁਹਾਡੀ ਮਰਜ਼ੀ ਹੈ, ਤੁਸੀਂ ਦੇਖੋ। ਵੈਸੇ ਕਾਂਗਰਸੀ ਦੁਖੀ ਬੜੇ ਨੇ, ਆ ਕੱਲ ਦੋ ਬੰਦਿਆਂ ਤੇ ਹੋਰ ਵਿਜੀਲੈਂਸ ਦੀ ਗੱਲ ਕਰ ਸਕਦੇ ਆ। ਇੱਕ ਚੰਨੀ ਸਾਹਿਬ ਨੂੰ ਜਵਾਬ ਦੇਣਾ ਬੜਾ ਔਖਾ ਹੋ, ਹਾਲਾਂਕਿ ਚੰਨੀ ਸਾਹਿਬ ਨੇ ਵੀ ਇੱਕ ਨਿਸ਼ਾਨਾ ਵੱਡਾ ਲਾਇਆ ਕੱਲ, ਕਹਿੰਦੇ ਵੀ ਇਹ ਜਿਹੜੇ ਨੇ ਸ਼ਰਾਬ ਦੇ ਮਾਮਲੇ ਚ ਆਪਾਂ ਅੱਗੇ ਜਾ ਕੇ ਖਬਰ ਲਵਾਂਗੇ, 9 ਕਰੋੜ 9 ਹਜ਼ਾਰ ਕਰੋੜ ਬਾਹਰਲਿਆਂ ਨੂੰ ਚੁਕਾਤਾ ਇਹਨਾਂ ਨੇ, ਬਾਹਰੀ ਮਤਲਬ ਪੰਜਾਬ ਤੋਂ ਬਾਹਰਲੇ। ਖੈਰ ਵਿਜੇਂਦਰ ਸਿੰਗਲਾ ਦੀ ਜਿਹੜੀ ਹੈ ਕੋਠੀ ਸੰਗਰੂਰ ਵਾਲੀ ਤੇ ਵੀ ਪਹੁੰਚ ਗਿਆ, ਉੱਥੇ ਵੀ ਬੇਨਤੀ ਹੋ ਰਹੀ ਹੈ। ਲੈਣੇ ਅਗਲੇ ਹਿੱਸੇ ਚ ਖਬਰ, ਤੇ ਨਾਲ ਆਪਾਂ ਇੱਕ ਹੋਰ ਗੱਲ ਕਰ ਲਈਏ ਚੰਨੀ ਸਾਹਿਬ ਦੀ, ਜਿਹੜੀ ਮੈਂ ਕਿਹਾ ਸੀ ਚੰਨੀ ਸਾਹਿਬ ਦਾ ਜਿਹੜਾ ਭਾਣਜਾ ਜਾਂ ਉਹਨਾਂ ਦੀ ਬੀਵੀ ਦਾ ਭਾਣਜਾ, ਉਹ ਹਨੀ ਸਾਹਿਬ ਜਿਹੜੇ ਨੇ ਉਹਨਾਂ ਨੂੰ ਜਿਹੜੀ VIP ਸਕਿਉਰਿਟੀ ਦਿੱਤੀ ਸੀ, MLA ਦੇ ਸਟਿੱਕਰ ਵਾਲੀ ਗੱਡੀ ਸੀ, ਉਹ ਕਿਹਨੇ ਦਿੱਤੀ, ਵਿਜੀਲੈਂਸ ਇਹ ਪੁੱਛ ਰਹੀ ਹੈ। ਦੱਸੋ ਇਹ ਮਸਲਾ ਉਠਾਇਆ ਤਾਂ ਅਸਲ ਮਜੀਠੀਆ ਦਾ ਹੋਇਆ, ਅੱਗੇ ਜਾ ਕੇ ਕਰਦੇ ਹਾਂ ਗੱਲ ਵੀ। ਕੈਨੇਡਾ ਦੀਆਂ ਦੋ ਗੱਲਾਂ ਕਰਨੀਆਂ ਨੇ, ਹੁਣ ਤੱਕ ਕੈਨੇਡਾ ਦੀ ਗੱਲ ਆਪਾਂ ਨੂੰ ਲਗਾਤਾਰ ਕਰਨੀ ਪਏਗੀ ਤੇ ਚਾਹੀਦੀ ਹੈ, ਕਿਉਂਕਿ ਇੱਕ ਉੱਥੇ ਪੂਰਾ ਪੰਜਾਬ ਵੱਸ ਚੁੱਕਿਆ, ਇੱਕ ਨਹੀਂ ਬਹੁਤ ਸਾਰੇ ਪੰਜਾਬ ਵੱਸ ਗਏ ਕੈਨੇਡਾ 'ਚ। ਕੈਨੇਡਾ ਦੇ ਵਿੱਚ 700 ਨੌਜਵਾਨਾਂ ਵਾਲਾ ਮਸਲਾ ਜਿਹੜਾ ਜਲੰਧਰ ਦੇ ਜਿਹੜੇ ਏਜੰਟ ਨੇ ਠੱਗਿਆ ਸੀ ਉਹਨਾਂ ਨੂੰ, ਉਹਨਾਂ ਦੇ ਕਸੂਰ ਕੋਈ ਨਹੀਂ, ਆਫਰ ਲੈਟਰ ਉਹਨੂੰ ਦਿੱਤੀ ਕੈਨੇਡਾ ਵਾਲਿਆਂ ਨੇ, ਵੀਜ਼ਾ ਦੇਤਾ ਉਹ ਜਾ ਕੇ ਪੜ੍ਹ ਲਏ, ਫਿਰ ਉਹਨਾਂ ਨੂੰ ਵਰਕ ਪਰਮਿਟ ਵੀ ਦੇਤਾ, ਤੇ ਹੁਣ PR ਤੇ ਕਹਿੰਦੇ ਤੁਸੀਂ ਡਿਪੋਰਟ ਕਰਾਂਗੇ ਤੁਹਾਨੂੰ। ਪੰਜਾਬ ਸਰਕਾਰ ਹੁਣ ਗੱਲ ਕਰੇ, ਕਰਨੀ ਚਾਹੀਦੀ ਹੈ, ਪੰਜਾਬ ਸਰਕਾਰ ਨੂੰ ਇੰਟਰਵੀਨ ਕਰਨਾ ਚਾਹੀਦਾ ਹੈ। ਇਸ ਹੁਣ ਬੱਚਿਆਂ ਦਾ ਕੋਈ ਕਸੂਰ ਨਹੀਂ ਇਹਦੇ 'ਚ, ਇਹ ਗੱਲ ਆਪਾਂ ਡਿਟੇਲ 'ਚ ਅਗਲੇ ਹਿੱਸੇ 'ਚ ਕਰਦੇ ਹਾਂ। ਤੇ ਹੋਰ ਵੀ ਗੱਲ ਕਰਨ ਵਾਲੀ ਬਣਦੀ ਹੈ, ਘੱਲੂਘਾਰਾ ਦਿਵਸ ਸਾਰੀ ਦੁਨੀਆ 'ਚ ਮਨਾਇਆ ਗਿਆ ਭਾਈ, 39 ਸਾਲ ਪਹਿਲਾਂ ਜੋ ਸਾਕਾ ਨੀਲਾ ਤਾਰਾ ਹੋਇਆ, ਜਿਸ ਤਰੀਕੇ ਨਾਲ, ਤਰੀਕੇ ਹੋਰ ਸੀ, ਮੈਂ ਉਹਨਾਂ ਨੂੰ ਜਸਟੀਫਾਈ ਨਹੀਂ ਕਰਦਾ, ਉੱਥੇ ਕੀ ਹੋਇਆ ਉਹ ਵੱਖਰੀ ਹੈ, ਉਹਦੇ ਬਾਰੇ ਵੱਖਰਾ ਜਿਹੜਾ ਸੰਵਾਦ ਰਚਾਇਆ ਜਾ ਸਕਦਾ, ਲੇਕਿਨ ਜਿਸ ਤਰੀਕੇ ਨਾਲ ਫੌਜਾਂ ਆਪਣੇ ਹੀ ਦੇਸ਼ ਦੀਆਂ ਫੌਜਾਂ ਟੈਂਕ ਲੈ ਕੇ ਚੜ੍ਹੀਆਂ ਸੀ ਅਕਾਲ ਤਖ਼ਤ ਸਾਹਿਬ 'ਤੇ, ਉਹ ਜਿਹੜਾ ਹੈ ਉਹ ਤਾਂ ਸਭ ਨੇ ਨਿੰਦਾ ਕੀਤੀ। ਔਰ ਹੁਣ ਤੱਕ ਕੋਈ ਵੀ ਹੋਵੇ, ਕੋਈ ਵੀ ਬੰਦਾ ਹੋਵੇ ਜਿਹਨੇ ਦਰਬਾਰ ਸਾਹਿਬ 'ਤੇ ਹਮਲਾ ਕੀਤਾ, ਹਿਸਟਰੀ ਸਭ ਨੂੰ ਪਤਾ, ਉਹ ਰਿਹਾ ਤਾਂ ਹੈ ਨਹੀਂ, ਚਾਹੇ ਜਿਸ ਤਰੀਕੇ ਨਾਲ ਉਹ ਖਤਮ ਹੋਇਆ। ਤੇ ਫਿਰ ਦੋ ਬਾਡੀਗਾਰਡ ਬੇਅੰਤ ਸਿੰਘ ਤੇ ਭਾਈ ਸਤਵੰਤ ਸਿੰਘ, ਉਹਨਾਂ ਨੇ ਇੰਦਰਾ ਗਾਂਧੀ ਮਾਰੀ ਸੀ, ਤੇ 31 ਅਕਤੂਬਰ 1984 ਨੂੰ, ਇਹ ਜੂਨ 'ਚ ਹੋਇਆ, 6 ਜੂਨ ਨੂੰ ਸਮਝੋ ਸੰਤ ਭਿੰਡਰਾਂਵਾਲੇ ਗਏ ਸੀ ਜਦੋਂ ਅਟੈਕ ਹੁੰਦਾ। ਇਸ ਨੂੰ ਲੈ ਕੇ ਬਰੈਂਪਟਨ ਦੇ ਵਿੱਚ ਇੱਕ ਨਗਰ ਕੀਰਤਨ ਹੋਇਆ ਇਸ ਜਹਾਜ਼ 'ਚ, ਉਹਦੇ 'ਚ ਇੰਦਰਾ ਗਾਂਧੀ ਤੇ ਉਹਨਾਂ ਦਾ ਇੱਕ ਝਾਕੀ ਦਿਖਾਈ ਗਈ। ਹੁਣ ਰੌਲਾ ਪੈ ਗਿਆ ਜੀ ਝਾਕੀ ਕਿਉਂ ਦਿਖਾਈ, ਤੇ ਹੁਣ ਮਤਲਬ ਇਤਿਹਾਸ ਨੂੰ ਭੁੱਲਣ ਵਾਲੇ ਪਾਸੇ ਤੇ ਹੁਣ ਮੰਗ ਕੀਤੀ ਜਾ ਰਹੀ ਹੈ। ਦੇਖਦੇ ਹਾਂ ਇਹ ਖਬਰ ਅਗਲੇ ਹਿੱਸੇ 'ਚ। ਇਸ ਤਰ੍ਹਾਂ ਹੀ ਖਾਲਿਸਤਾਨ ਦਾ ਡਰ ਦਿਖਾ ਕੇ ਬਹੁਤ ਸਾਰੇ ਲੋਕ ਨੇ ਜੀ, ਮੈਂ ਤਾਂ ਬਹੁਤ ਚੜ੍ਹ ਦਿਖਾ, ਤੇ ਮੇਰੇ ਨਾਲ ਆਪਣੇ ਵਾਪਰੀ ਹੈ। ਇੱਕ ਨੂੰ ਵੈਲੇਂਟਾਈਨ ਡੇ ਤੇ ਮੈਂ ਇੱਕ ਹਿੰਦੂ ਲੀਡਰ ਨੂੰ ਕਰਾਂ ਵੀ ਤੁਸੀਂ ਕਿਉਂ ਰੋਕਦੇ ਕੁੜੀਆਂ ਮੁੰਡਿਆਂ ਨੂੰ, ਇੰਟਰਵਿਊ ਬੁਲਾਇਆ, ਕਹਿੰਦਾ ਜੀ ਇਹ ਛੱਡੋ, ਮੈਨੂੰ ਕਹਿੰਦਾ ਸਵਾਲ ਭਿੰਡਰਾਂਵਾਲੇ ਬਾਰੇ ਪੁੱਛ ਲਓ। ਮੈਂ ਕਿਉਂ, ਕਹਿੰਦਾ ਜੀ ਸਿਕਿਉਰਿਟੀ ਦਾ ਮਸਲਾ ਤੁਹਾਨੂੰ ਤਾਂ ਪਤਾ ਹੀ ਹੈ। ਉਹ ਇਸ ਤਰ੍ਹਾਂ ਦਾ ਮਸਲਾ ਬਠਿੰਡਾ 'ਚ, ਪਹਿਲਾਂ ਸਿਕਿਉਰਿਟੀ ਸੀ 3 ਹਿੰਦੂ ਲੀਡਰਾਂ ਕੋਲ, ਉਹਨਾਂ ਨੇ ਨਕਲੀ ਪੋਸਟਰ ਲਵਾ ਖਾਲਿਸਤਾਨ ਦੇ ਸਿੱਖ ਵਰਜਸ ਦੇ ਕਰ ਕਰਾ ਕੇ, ਤੇ ਉਹਦੀ ਜਦੋਂ ਹੋਈ ਇਨਵੈਸਟੀਗੇਸ਼ਨ ਵੀ ਤਾਂ ਸਾਰਾ ਕੁਛ ਜਾਲੀ ਹੈ, ਤੇ ਹੁਣ ਉਹਦੀ ਸਿਕਿਉਰਿਟੀ ਵੀ ਵਾਪਸ ਲੈ ਲਈ, 3 ਨੂੰ ਗ੍ਰਿਫਤਾਰ ਵੀ ਕਰ ਲਿਆ। ਇਹੋ ਜਿਹਾ ਕੰਮ ਕਰਨਾ ਚਾਹੀਦਾ। ਤੇ ਵੈਸੇ ਇੱਕ ਖਬਰ ਆਪਾਂ ਕੇਜਰੀਵਾਲ ਸਾਹਿਬ ਦੀ ਇਹ ਵੀ ਲੈਣੀ ਹੈ ਕਿ ਉਹ ਵੀ ਭਾਵੁਕ ਹੋ ਜਾਂਦੇ ਨੇ, ਸਿਸੋਦੀਆ ਦੇ ਨਾਂ 'ਤੇ ਕੱਲ੍ਹ ਭਾਵੁਕ ਹੋ ਗਏ ਸੀ, ਉਹ ਖਬਰ ਵੀ ਲਵਾਂਗੇ। ਤੇ ਆਹ ਪੂਰੀ ਦੱਸਿਆ ਤੁਹਾਨੂੰ, 9 ਹਜ਼ਾਰ ਕਰੋੜ ਦਾ ਇਲਜ਼ਾਮ ਲਾਇਆ ਚਰਨਜੀਤ ਚੰਨੀ ਨੇ, ਖਬਰ ਅਗਲੇ ਹਿੱਸੇ 'ਚ ਲੈਂਦੇ ਹਾਂ।
ਤੇ ਇੱਕ ਖਬਰ ਜਿਹੜੀ ਹੈ ਉਹਦੇ ਚ ਮੈਨੂੰ ਲੱਗਦਾ ਹੈ ਕਿ ਆਮ ਲੋਕਾਂ ਦਾ ਕਸੂਰ ਘੱਟ ਹੈ। ਜਿਹੜੇ ਨੌਨ ਸਿੱਖ ਨੇ, ਜਿਹੜੇ ਪੰਜਾਬ ਦੇ ਹਿੰਦੂ ਨੇ ਜਾਂ ਪੰਜਾਬ ਚ ਆ ਗਏ ਨੇ ਜਿਹੜੇ, ਉਹਨਾਂ ਨੂੰ ਸਿੱਖ ਬਰਿਆਦਾ ਦਾ, ਸਿੱਖ ਰਵਾਇਤਾਂ ਤੇ ਥੋੜਾ ਬਹੁਤਾ ਸਿੱਖ ਇਤਿਹਾਸ ਦਾ ਵੀ ਪਤਾ ਹੈ, ਲੇਕਿਨ ਬਾਹਰਲਿਆਂ ਨੂੰ ਨਹੀਂ ਪਤਾ। ਨਾਲੇ ਪ੍ਰਚਾਰ ਇਹ ਹੁੰਦਾ ਕਿ ਇਹ ਜਿਹੜੇ ਸਿੱਖ ਨੇ ਤਾਂ ਸਾਡੇ ਨੇ, ਇਹਨਾਂ ਦਾ ਜਿਹੜਾ ਆਮ ਤੌਰ ਤੇ ਇੱਕ ਘਰ ਦਾ ਵੱਡਾ ਮੁੰਡਾ ਸਿੱਖ ਸਜਾ ਦਿੱਤਾ ਜਾਂਦਾ ਸੀ, ਇਸ ਤਰ੍ਹਾਂ ਦੇ ਪ੍ਰਚਾਰ ਚ ਉਹਨਾਂ ਨੂੰ ਨਹੀਂ ਪਤਾ ਕਿ ਬੁੱਤ ਪ੍ਰਸਤੀ ਜਾਂ ਬਾਬਾ ਨਾਨਕ ਨੇ ਕੀ ਕਿਹਾ, ਨਾ ਹਮ ਹਿੰਦੂ ਨਾ ਮੁਸਲਮਾਨ, ਇਹ ਸਾਰੀਆਂ ਗੱਲਾਂ ਤਾਂ ਕਿਸੇ ਨੂੰ ਨਹੀਂ ਪਤਾ। ਤੋ ਅਕਸਰ ਇਹ ਜਿਹੀਆਂ ਗਲਤੀਆਂ ਹੁੰਦੀਆਂ ਨੇ। ਪਟਨਾ ਦੇ ਇੱਕ ਜਿਹੜਾ ਮੌਲ ਦੇ ਵਿੱਚ, ਉੱਥੇ ਸ਼੍ਰੀ ਗੁਰੂ ਗੋਬਿੰਦ ਸਿੰਘ ਦਾ ਬੁੱਤ ਲਾਤਾ ਤੇ ਬੁੱਤ ਰੌਲਾ ਪੈਣਾ ਸੀ, ਪੈ ਗਿਆ। ਧਿਆਨ ਤਾਂ ਇਹ ਰੱਖਣਾ ਚਾਹੀਦਾ ਕਿ ਲੋਕਾਂ ਨੂੰ, ਆਮ ਲੋਕਾਂ ਨੇ ਤਾਂ ਜਿਵੇਂ ਬਾਕੀ ਬੁੱਤ ਲਾਏ ਵਿੱਚ ਉਹਨਾਂ ਨੇ ਲਾਤਾ, ਤੇ ਉਹਨਾਂ ਨੂੰ ਤਾਂ, ਕਿਉਂਕਿ ਜਿਹੜਾ ਬੁੱਤ ਪ੍ਰਸਤੀ ਜਿਹੜੀ ਇੱਥੇ ਤਾਂ ਬਹੁਤ ਜ਼ਿਆਦਾ ਹੈ, 33 ਕਰੋੜ ਦੇਵੀ ਦੇਵਤੇ ਨੇ ਜਿੱਥੇ, ਉੱਥੇ ਉਹਨਾਂ ਨੇ ਵੀ ਉਹਨਾਂ ਦਾ ਬੁੱਤ ਲਾਤਾ, ਹੁਣ ਉਹਦਾ ਵਿਰੋਧ ਹੋਣਾ ਸੀ, ਹੋਇਆ, ਪਤਾ ਲੱਗਿਆ ਕਿ ਬੁੱਤ ਹਟਾ ਦਿੱਤਾ ਗਿਆ। ਹੋਰ ਖਬਰਾਂ 'ਚ ਆਪਾਂ ਵਿਧਾਨ ਸਭਾ ਦਾ ਸੈਸ਼ਨ ਵੀ 18 ਤੇ 19 ਤੇ 20 ਜੂਨ ਨੂੰ ਪੰਜਾਬ ਸਰਕਾਰ ਬੁਲਾ ਰਹੀ ਹੈ, ਇਹ ਵੀ ਗੱਲ ਕਰਾਂਗੇ। ਇੱਕ ਗੱਲ ਕਰਨੀ ਹੈ ਕਿ ਬਹੁਤ ਬੁਰੀ ਤਰੀਕੇ ਨਾਲ ਘੇਰਿਆ ਗਿਆ ਹੈ ਸਾਡੇ ਅਕਾਲ ਸਾਹਿਬ ਦੇ ਤਖ਼ਤ ਦੇ ਜਥੇਦਾਰ ਬਲਵੰਤ ਸਿੰਘ ਰਾਜੋਆਣਾ ਨੇ ਘੇਰਿਆ ਹੈ, ਜਿਹੜੇ ਫਾਂਸੀ ਦੀ ਜਿਹੜੀ ਉਹਨਾਂ ਨੂੰ ਜਿਹੜੀ ਸਜ਼ਾ ਸੁਣਾਈ ਹੋਈ ਹੈ, ਹੁਣ ਉਮਰ ਕੈਦ 'ਚ ਤਬਦੀਲ ਕਰਨ ਵਾਲੀ ਅਪੀਲ ਕੀਤੀ। ਉਹ ਕਹਿੰਦੇ ਅਪੀਲ ਵਾਪਸ ਲੈ ਲਓ, ਇਹ ਸਾਨੂੰ ਲੋੜ ਨਹੀਂ। ਫਿਰ ਜਥੇਦਾਰ ਤੇ ਜਿਹੜਾ ਹਮਲਾ ਕੀਤਾ ਹੈ, ਕਹਿੰਦੇ ਇਹ ਸਾਨੂੰ ਸਲਾਹਾਂ ਦੇ ਰਹੇ ਨੇ ਤੇ ਕਹਿ ਰਹੇ ਨੇ ਜੀ ਇਨਸਾਫ ਤਾਂ ਮਿਲਣਾ ਨਹੀਂ ਸਾਨੂੰ, ਤੇ ਆਪ ਇਹ ਹੁਕਮਰਾਨਾਂ ਦੇ ਵਿਆਹ ਸ਼ਾਦੀਆਂ ਰਾਘਵ ਚੜ੍ਹ ਗਿਆ ਸੀ, ਉੱਥੇ ਜਾ ਕੇ ਲੱਡੂ ਖਾਂਦੇ ਨੇ, ਭੰਗੜੇ ਪਾਉਂਦੇ ਨੇ, ਜੈਡ ਸੁਰੱਖਿਆ ਲੈਂਦੇ ਨੇ। ਬਹੁਤ ਤਿੱਖਾ ਬੋਲਿਆ ਕੱਲ ਜਿਹੜੇ ਭਾਈ ਬਲਵੰਤ ਸਿੰਘ ਰਾਜੋਆਣਾ, ਉਹਦੀ ਗੱਲ ਆਪਾਂ ਕਰਦੇ ਹਾਂ। ਕਲਤਾਰ ਸਿੰਘ ਸਦਮਾ ਸਾਹਿਬ, ਸਪੀਕਰ ਸਾਹਿਬ ਨੇ ਕਮੇਟੀਆਂ ਬਣਾ ਤੀਆਂ, ਬਸ ਇੱਕੋ ਕਾਂਗਰਸੀ ਲਿਆ ਤ੍ਰਿਪਤ ਬਾਜਵਾ, ਜਿਹਨੂੰ ਲੋਕ ਲੇਖਾ ਕਮੇਟੀ ਦਾ ਬਣਾਇਆ ਚੇਅਰਮੈਨ, ਬਾਕੀ ਦਫਰਾਬਦਿਆਂ ਨੂੰ ਬਣਾਇਆ, ਇਹਦੀ ਵੀ ਗੱਲ ਕਰਾਂਗੇ ਆਪਾਂ। ਤੇ ਇੱਕ ਵੱਡੀ ਗੱਲ ਹੈ, ਪਹਿਲਾਂ ਉਹ ਸ਼ੁਰੂ 'ਚ ਅਸੀਂ ਵੱਡੀਆਂ ਖਬਰਾਂ ਦੇ ਤੌਰ ਤੇ ਲੈਂਦੇ ਸੀ ਕਿ ਜਿਹੜਾ ਆਰਡੀਨੈਂਸ ਦੇ ਮਾਮਲੇ 'ਚ ਇਕੱਲੇ ਇਕੱਲੇ ਦਾ ਸਾਥ ਲੈਣ ਗਏ ਨੇ, ਕੱਲ ਸਾਥ ਭਗਵੰਤ ਮਾਨ ਔਰ ਕੇਜਰੀਵਾਲ ਸਾਹਿਬ ਨੂੰ ਅਖਿਲੇਸ਼ ਯਾਦਵ ਦਾ ਵੀ ਮਿਲ ਗਿਆ, ਵੱਡੇ ਲੀਡਰ ਨੇ ਯੂਪੀ ਦੇ, ਸਮਾਜਵਾਦੀ ਪਾਰਟੀ ਦੇ, ਉਹਨਾਂ ਕੋਲ ਗਏ ਸੀ। ਉਹ ਕਹਿੰਦੇ ਠੀਕ ਹੈ, ਅਸੀਂ ਵੀ ਰਾਜ ਸਭਾ 'ਚ ਤੁਹਾਡੀ ਮਦਦ ਕਰਾਂਗੇ। ਹੋਰ ਬਹੁਤ ਸਾਰੀਆਂ ਖਬਰਾਂ ਨੇ ਤੇ ਉਹਨਾਂ ਦਾ ਫਿਰ ਆਪਾਂ ਜਿੰਨਾ ਕੁ ਟਾਈਮ ਮਿਲਿਆ ਅਗਲੇ ਹਿੱਸੇ 'ਚ ਜ਼ਿਕਰ ਕਰਾਂਗੇ। ਪਿਆਰੇ ਦਰਸ਼ਕੋ, ਜਿਹੜੀ ਸੋਸ਼ਲ ਮੀਡੀਆ ਨਾ, ਇਹ ਸੱਚਮੁੱਚੀ ਦੋ ਧਾਰੀ ਤਲਵਾਰ ਹੈ। ਬੜੇ ਫਾਇਦੇ ਨੇ ਇਹਦੇ ਤੇ ਬੜੇ ਨੁਕਸਾਨ ਵੀ ਇਹਦੇ ਹੈ, ਜੇ ਇਸ ਨੂੰ ਸਹੀ ਤਰੀਕੇ ਨਾਲ ਇਸਤੇਮਾਲ ਨਹੀਂ ਕਰਾਂਗੇ। ਔਰ ਨੁਕਸਾਨ ਇੰਨੇ ਨੇ ਕਿ ਇਸ ਨੂੰ ਅਸੀਂ ਵੱਡੇ ਵੱਡੇ ਭਾਈਚਾਰੇ ਨੂੰ ਇੱਕ ਦੂਜੇ ਨਾਲ ਲੜਾ ਸਕਦੇ ਹਾਂ ਇਸ ਕਰਕੇ, ਤੇ ਜੇ ਸਹੀ ਤਰੀਕੇ ਨਾਲ ਜੋੜੀਏ, ਇਹਦਾ ਵਰਤੀਏ, ਤਾਂ ਇਹਨੂੰ ਜੋੜ ਵੀ ਸਕਦੇ ਹਾਂ। ਜਿਹੜੀ ਜੋੜ ਤੋੜ, ਖਾਸ ਤੌਰ ਤੇ ਸਾਡਾ ਦੇਸ਼ ਜਿਸ ਦੇ ਵਿੱਚ ਵੱਖ ਵੱਖ ਧਰਮ ਰਹਿੰਦੇ ਨੇ, ਵੱਖ ਵੱਖ ਬੋਲੀਆਂ ਬੋਲਣ ਵਾਲੇ ਲੋਕ ਰਹਿੰਦੇ ਨੇ, ਵੱਖ ਵੱਖ ਸੂਬਿਆਂ ਦੇ ਲੋਕ ਰਹਿੰਦੇ ਨੇ, ਉੱਥੇ ਸੋਸ਼ਲ ਮੀਡੀਆ ਨੂੰ ਵਰਤਣ ਵੇਲੇ ਬਹੁਤ ਖਿਆਲ ਰੱਖਣ ਦੀ ਲੋੜ ਹੈ। ਔਰ ਜਦੋਂ ਕਦੇ ਵੀ ਗਲਤ ਹੱਥ ਇੱਥੇ ਇਹ ਉਹਦੇ ਹੱਥਾਂ 'ਚ ਇਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ, ਉਹਦਾ ਨੁਕਸਾਨ ਸਾਰਿਆਂ ਨੂੰ ਭੁਗਤਣਾ ਪੈਂਦਾ ਹੈ। ਮੈਂ ਗੱਲ ਕਰ ਰਿਹਾ ਮਹਾਰਾਸ਼ਟਰ ਦੀ, ਮਹਾਰਾਸ਼ਟਰ ਦੇ ਕੋਲਹਾਪੁਰ ਦੀ। ਕੋਲਹਾਪੁਰ 'ਚ ਹੋਇਆ ਇਹ ਕਿ ਦੋ ਮੁੰਡਿਆਂ ਨੇ ਆਪਣਾ ਸਟੇਟਸ ਲਾਇਆ ਔਰੰਗਜ਼ੇਬ, ਤੇ ਦੂਜਾ ਮੈਸੂਰ ਦਾ ਸੁਲਤਾਨ ਹੁੰਦਾ ਸੀ ਟੀਪੂ ਸੁਲਤਾਨ, ਦੋਨਾਂ ਦੀ ਫੋਟੋ ਲਾ ਕੇ ਨਾਲ ਪਾਤਾ ਇੱਕ ਆਡੀਓ ਸੰਦੇਸ਼। ਜਦੋਂ ਉਹ ਵਾਇਰਲ ਹੋਇਆ, ਜਦੋਂ ਲੋਕਾਂ 'ਚ ਗਿਆ, ਤਾਂ ਜਿਹੜੇ ਸੱਜੇ ਪੱਖੀ ਨੇ, ਜਿਹੜੇ ਵਿਰੋਧ ਕਰਦੇ ਨੇ, ਜਿਹੜੇ ਭਾਈਚਾਰਿਆਂ 'ਚ ਇਹ ਹੁੰਦਾ ਹੈ, ਉਹਨਾਂ ਨੇ ਕੀਤਾ ਵਿਰੋਧ। ਵਿਰੋਧ ਇੰਨਾ ਕੀਤਾ ਤੇ ਲੋਕ ਆ ਗਏ ਸੜਕਾਂ ਤੇ, ਸੜਕਾਂ ਤੇ ਆ ਕੇ ਜਿਹੜੇ ਹਿੰਦੂ ਸੰਗਠਨ ਸੀ,
उन्होंने बंद का सद्दा देता और फिर उसे जोड़ा होना ही सी पथराव लाठीचार्ज जो अक्सर होंगे होया इंटरनेट से पाबंदी लग गई। गल कितों शुरू हुई सी इतने पहुंच गई। वैसे ये बड़े सोचना सबू सोचना चाहिए। ब्रेक तो पहला मैं एक गल कही सी थोनू कि सानू लोगों थोड़ा इस पासे अवेयर करना चाहिए। हुण पटना साहब के एक मॉल के विच जिथे मतलब कोई मतलब नहीं है कोई धार्मिक स्थान नहीं उथे गुरु गोबिंद सिंह का पुतला था। दो गल्लां भी एक तो वैसे ही जिथे तुसी बिजनेस करना है उथे सत्कार योग गुरु गोबिंद सिंह का पुतला के लोग उथे सेल्फियां खिंच रहे सी नाल ते दूजे पासे उन्होंने पता है भी सिख धर्म च तां बुत लगदे ने बुत प्रस्ती मने तो ये सारा क्यों नहीं क्यों होंदा है। ये चंगी गल हुई कि उन्होंने हटाता नहीं यही तरीके ने लड़ाउन दे आपस ते कई बार जानबूझ के कई बार अनजाने दे। मैनू लगता है कि जिन्होंने ये किया है औरंगजेब से टीपू सुल्तान की फोटो लाई है वो कितने ना कितने शरारत तो लगती है। लेकिन मैं जिवें कहा कि भाई सही तरीके नाल वरतों जी है होनी चाहिए है इस जड़ा है साढ़े हाथ च हूँ जो स्मार्टफोन आए हैं उन्होंने। खैर मैं थोड़ा दो सुर्खियां सुनाईया सी कनेडा दिया। देखो जिथे तक तो कनेडा दे वो बच्चे जेडे अजकल बहुत औखे ने मानसिक तौर तो उन्होंने घर के औखे ने गिनती भी हाले पूरी नहीं पता कहा जाता है कि 700 ने यह नहीं पता भी किन्ने गिनती च ने ज्यादा भी हो सकते हैं और वो फसे कितने क्योंकि पंजाब दे ने ज्यादा क्योंकि जलंधर का सी एजेंट एजेंट ने किया कि एजेंट से कोल जदों पहुंचे उन्हें उन्हां तो जिहड़े ऑफर लैटर यूनिवर्सिटी तो होंगे ने वो देते नकली जाली जाली दे के उन्होंने आपका वीजा लगवा ये तो सरकार ने देखना सी कि उन्होंने यूनिवर्सिटिया तो पूछना सी ते उन्होंने वीजा देता। हुण जदों वीजा लग चुके है वो चले गए जाके उन्होंने पता लगे कि ये तो जाली ने उन्होंने कितने होर एडमिशन लेके मंजूर शुदा कॉलेज च पढ़े ने वो पढ़ के उन्होंने जोड़ा उत्थे उन्होंने वर्क परमिट मिल गया ते वर्क परमिट तो बाद हुण जदों अप्लाई कर लगे पीआर उदों पै गया रौला। वो कहे जी थोड़े तो ऑफर लैटर गलत सी। हुण दो तीन तर्क ने इहदे च। पहला तो जिन्हें ठगी मारी है कसूर उहदा है जिहड़ा भज्जिया होया ते दूजे ये है भी जे तुसीं उदों क्यों ना देखा जो वर्क परमिट दिता ते हुण तुसीं कह रहे हो कि इन्हां नूं डिपोर्ट करो ये चंगी गल नहीं। विरोध हो रहा है पोलिटिकल पार्टियां चों एनडीपी ने तो इन्हां मुंडे का साथ देने की गल की है इन्हां बच्चों का ते हुण जिहड़ी गल करनी चाहुंदे आ असीं वो ये कि पंजाब सरकार नूं हालांकि कल एनआरआई मामलों के कुलदीप सिंह धालीवाल जिहड़े मंत्री ने वो कह रहे सी कि असीं गल करांगे पंजाब सरकार नूं इस केस नूं देश कौम अपने पद्धर ते नहीं विदेश मंत्रालय राही उठाना चाहिए ते जाके गल करनी चाहिए है कि इन्हों का कोई कसूर नहीं। हुण गल ये है कि जिनी वड्डी गिणती च उत्थे सिख भाईचारा इकट्ठा हो गया जो पंजाबी कहने तो हो जाता उत्थे हुण जिहड़ा खालिस्तान की गल उत्थे बहुत बार जिहड़ी एंटी इंडिया जिहड़ी गल है उत्थे भी वंड उवीं होगी जिवें हुण मैं जिक्र करके हटिया जे नहीं हुई पूरी हुंदी जा रही है। उत्थे भी मोदी दे हक वाले बंदे ने उत्थे भी मोदी दे विरोध वाले बंदे ने। बिल्कुल जिथे असीं जावांगे अपना कल्चर तो नाल लैके जावांगे ही ना असीं खुला च थोड़ी जाना है। खैर मैं जिहड़ी गल कर रहा वो तो 4 जून की 4 जून नूं जिहड़ा है वैसे तो जून 84 अपने आप च सारा महीने ही ला लो पर पहले पहला हफ्ता 1 जून तो लैके 7 जून वाला तो सबनों याद है पुराने बंदियां नूं
खास तौर पर जेडे उधर चले गए, जो कुछ होया 60-70 गुरुद्वारे थे जिस तरह के अटैक हुए, पंजाब सारा सील कर दिता गया सी, ते वो टैंक चढ़ाए गए, ये सारिया गल्लां हुईयां। उहदी याद दे विच एक नगर कीर्तन कढ़िया गया ब्रैमपिन दे विच। ब्रैमपिन तो पंजाब है, मैं तुहानूं दस्सिया कि कई पंजाब बस की, एक ब्रैमपिन च, एक सरी च, एक कैलगरी च। सो ब्रैमपिन वाले पंजाब दे विच ऐ समझ लो भी ये 5-7 किलोमीटर लंबा सी। सब तो ज्यादा खिच दा केंद्र इस नगर कीर्तन दे विच इंदिरा गांधी नूं गोलियां मारदे हुए एक झाकी च दिखाया गया सी, जिहड़ा भाई सतवंत सिंह ते भाई बेअंत सिंह जिहड़े उहनां दे किसे वेले सिक्योरिटी गार्ड सी उस वेले, ते उहनां दे तो हुण इहदे पिछे तर्क है भी उहनां ने क्यों मारिया। तर्क यह है भी जिन्हें भी हमला किया, एक बेअंत सिंह के चेले से जिहड़ा बेअंत सिंह ते भाई सतवंत सिंह ये संत भिंडराले के चेले थोड़ी सी, ये तो जॉब करते सी। लेकिन जो अकाल तख्त साहिब हरिमंदर साहब से जाता है जो फौज अटैक करती है, तो फिर लोग तो अमेरिका छड़ के धर्मी फौजी जिन्होंने अच्कल कह दें दुख होया सी, ते इतिहास ये दसदा भी जिन्हें भी किया है उन्होंने मारिया गया, तो वो इतिहास इस झाकी च दिखाने की गल की गई है, जा तर्क यह दिता जा रहा है कि एक इतिहास दिखाया गया है ये गल कही गई है। खैर यदा हम विरोध होंगे तो एक्शन की गल हों, देखते अगे की होंगे। हूँ आप गल करिए कि जरा चरणजीत चन्नी है जिदे ते विजिलेंस कह रही है कि जवाब दौ जी मुंडा जरा तेरा भुपिंदर हनी भांजा तेरे मिसेज का, विजिलेंस ने यह कहा आपकी कि कपैसिटी है कि उन्होंने सिक्योरिटी मिली हुई सी VIP सिक्योरिटी, वो किस कपैसिटी के MLA की गड्डी जा रहा, वो तो देखिए वो सारी गल एक्सपोज की थी, वीडियो दिखाई प्रेस कॉन्फ्रेंस करके विक्रम मजीठिया ने। तो विक्रम मजीठिया की इस गल का रौला उदों भी बहुत पिया सी, हुण ये जवाब जिहड़ा है मंगना विजिलेंस। बाकी इनकम की गल तो हो, ये भी अपने आप में चरणजीत चन्नी दियां मुश्किलों च हो वाधा कि मुख्यमंत्री साहब ये की चल रहा सी उस वेले, ते दूजे पासे मुख्यमंत्री साबका 111 दिनों बारे चरणजीत चन्नी साहब वो कहने के साडा पंजाब लुटिया जा रहा है, 9,000 करोड़ साडा जा रहा है, बाहरले 6 बंदे लिया के उन्होंने सारा शराब का कारोबार इन्होंने संभालता, ये कहा उन्होंने। वो ये कह रहे हैं कि देखो पहला एलवन जिहड़ा सी वो लसेंस 80-85 लोगों को दिता जाता सी, बहुत सारे लोगों का रुजगार चलता सी, पर इन्होंने किया कि जिहड़ा इल्जाम लाया कि 6 बंदे देता और उन्हों की जिहड़ी इनकम वधाउण लई कमीशन भी 5% तो 12% करता, ये इन्होंने इल्जाम लाए। सो इल्जामां दा दौर चल रहा अजकल, तो इत्थे आपां देखते हैं। एक गल मैं तुहानूं होर खबर दसी सी बठिंडे की है, बठिंडे दे विच जिहड़े हिंदू संगठन ने वो आप उन्हां दे लीडर संदीप पाठक, अश्वनी शुक्ला, अरजिंदर कालिया, ये करते की है, ये कहते जी सानू खतरा है, सानू सिक्योरिटी दो। सिक्योरिटी दिती हुई है, एक नू तीन ने, किसी नू एक है, किसी नू दो ने, ते इन्हां ने होर मंग ले। होर मंगण दा तरीका वरत्या पोस्टर खालिस्तान दे, ते वो लवा के थ्रैट दे, ते पुलिस ने जदों कीती इन्वेस्टिगेशन ते फिर नकली जाली हेरा फेरी, ते फिर पुलिस ने जिहड़े पहला दित्ते सी वो भी वापस कर ले, करने भी चाहिए सी, अजिहा कुछ जिहड़ा है नहीं होना चाहिए। तो खैर प्रताप सिंह बाजवा की गल दसी सी, वो कहिंदा मैं तो नहीं माफ़ी मांगता, मैं कि गलत गल की, मैं तो यही कहा भी एक अजिहा मटीरियल आ गया हुण जिहड़े कदे सरपंच नहीं बन सकते सी, वो साडे सामने बैठे ने, ते वो कहिंदे जी जिहड़ा कटारू चक वर्गा मटीरियल आया होया उहते क्यों नहीं एक्शन लिया जाता। सो उन्होंने आपकी प्रेस कॉन्फ्रेंस च इस तरह दिया गल्लां दा जवाब दिता। तो जिहड़ी गल मैं तुहानूं इह दसी सी कि हुण 19 ते 20 नूं एक विशेष मतलब
विधानसभा का समागम बुलाया जा रहा है जी। ये जड़ा है उदो पहले एक कैबिनेट भी होगी। जेडे मुलाजम कच्चे ने जेडे जंत्रियां लैके खड़े ने कदों होएगा साडा मुहूर्त कढ़ लो ते 10 साल की सर्विस तो घट आ रहे ने कुछ उन्होंने भी शायद थोड़ी ढिल दी जा सकती है। वह मसला भी आ सकता है जी कच्चे मुलाजमान मानवता के आधार से किस तरीके उन्होंने मदद की जा सकती है ये सोचा जा रहा है। जरा डायवर्सिफिकेशन की गल भी हो सकती है जी ये जड़ा है मसला आ सकता है। बलवंत सिंह राजवाने की तो मैं थोड़ा गल दस ही चुके हैं सुरखी च कि वह बहुत बुरी तरीके नाल एक तो उन्होंने कहता भी मैनू नहीं लोड़ मेरी अपील वापस कर लो मैं नहीं माफी करवानी फांसी तो दूजी उन्होंने ये कहा जड़ा अपना जथेदार वो तो ज्यादा तिखे बयान से वह तो दुखी लगते जथेदार कहते जाता है हुक्मराना दे एक पासे कहता है इन्होंने सानू इंसाफ नहीं देना दूजे पासे इन्हों के लड्डू खाता है भगड़े पाता है इन्हों की जड़ सुरक्षा लैंदा है ऐसे उन्होंने हमले उत्थे किए हुए ने। खैर आप कुछ खबर जड़िया हुण लैनिया ने लैनिया सी पर हुण नहीं लै सकांगे क्योंकि वक्त हो गया। खबर तो यह भी वड्डी बनती है कि एयर इंडिया की फ्लाइट सी अमरीका जा रही सी ते फ्लाइट नंबर AI 173-216 पैसेंजर सी इंजन खराब हो गया ते जड़ा है रूस दे विच उन्होंने उत्थों दा हैगा मगदान उत्थे उतरना पिया उत्थे कोई प्रबंध नहीं सी कोई थले फर्श ते छोड़ना पिया खाण लई कुछ नहीं सी वीडियो बना के लोगों ने भेजी है। भाई एयर इंडिया ने जाने तो पहला चैकिंग जी है चंगी तरह करनी चाहिए है। इस तरह बहुत सारी खबर सी पर हूँ वक्त कहते थोड़ों आगे लीए आगे लें मिलते हैं कल सवेरे 8:40 खबर तो नज़र सुरजिंदर वाली शो के अज शाम 5:30 बजे चर्चा प्रोग्राम च बहुत बहुत शुक्रिया। खबर ते नजर हा हा।